ਸਬ ਡਿਵੀਜ਼ਨਲ ਮੋੜ ਮੰਡੀ ਵਿਖੇ ਇੱਕ ਵਿਅਕਤੀ ਨੂੰ ਮ੍ਰਿਤਕ ਘੋਸ਼ਿਤ ਸਾਬਤ ਕਰਨ ਵਾਲੀ ਉਸਦੀ ਪਤਨੀ ਤੇ ਹੋਰ ਲੋਕਾਂ ਦੇ ਖਿਲਾਫ ਬੰਦੀ ਕਾਰਵਾਈ ਨਾ ਕਰਨ ਕਰਕੇ ਟੈਂਕੀ ਤੇ ਚੜ ਕੇ ਵਿਅਕਤੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਪ੍ਰਦਰਸ਼ਨ ਕਰਨ ਦੇ ਆਰੋਪ ਲਗਾਏ ਸੀਗੇ। ਪੁਲਿਸ ਤੇ ਕੁਝ ਆਗੂਆਂ ਦੇ ਦਬਾਅ ਵਿੱਚ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਸਗੋਂ ਪੁਲਿਸ ਵੱਲੋਂ ਟੈਂਕੀ ਤੇ ਚੜਨ ਵਾਲੇ ਵਿਅਕਤੀ ਨੂੰ ਧਮਕਾਇਆ ਵੀ ਗਿਆ। ਪਰ ਹੁਣ ਇਸ ਮਾਮਲੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਪੁਲਿਸ ਹੁਣ ਕਾਰਵਾਈ ਕਰਨ ਦਾ ਭਰੋਸਾ ਫਿਰ ਦੁਬਾਰਾ ਤੋਂ ਉਸ ਵਿਅਕਤੀ ਨੂੰ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਟੈਂਕੀ ਤੇ ਚੜ ਕੇ ਰੋਸ ਪ੍ਰਦਰਸ਼ਨ ਕਰ ਰਿਹਾ ਇਹ ਵਿਅਕਤੀ ਬ੍ਰਿੰਦਭਾਨ ਹੈ, ਜਿਸਨੇ ਕਿ ਆਪਣੀ ਪਤਨੀ ਅਤੇ ਕੁਝ ਲੋਕਾਂ ਦੇ ਖਿਲਾਫ ਪੁਲਿਸ ਵੱਲੋਂ ਬੰਦੀ ਕਾਰਵਾਈ ਨਾ ਕੀਤੇ ਜਾਣ ਕਰਕੇ ਗੁੱਸੇ ਵਿੱਚ ਇਹ ਕਦਮ ਚੱਕਿਆ ਸੀ। ਉਸਨੇ ਆਪਣੀ ਪਤਨੀ ਦੇ ਆਰੋਪ ਲਗਾਏ ਨੇ ਕਿ ਉਸਦੀ ਪਤਨੀ ਨੇ ਕੁਝ ਲੋਕਾਂ ਨਾਲ ਮਿਲ ਕੇ ਉਸਦੀ ਲੜਕੀ ਦੇ ਵਿਆਹ ਦੇ ਕਾਰਡ ਵਿੱਚ ਮ੍ਰਿਤਕ ਘੋਸ਼ਿਤ ਕਰਵਾ ਕੇ ਸਵਰਗੀ ਲਿਖਵਾ ਦਿੱਤਾ ਸੀ, ਜਿਸ ਤੇ ਉਸਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਬਜਾਏ ਪੁਲਿਸ ਨੇ ਬ੍ਰਿੰਦਭਾਨ ਤੇ ਹੀ ਕੁੱਟਮਾਰ ਦਾ ਮਾਮਲਾ ਦਰਜ ਕਰ ਦਿੱਤਾ ਸੀ। ਇੱਥੋਂ ਤੱਕ ਕਿ ਪੁਲਿਸ ਅਧਿਕਾਰੀਆਂ ਨੇ ਉਸ ਤੋਂ ਪੈਸੇ ਵੀ ਲਏ ਸਨ, ਪਰ ਉਸ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਪੀੜਤਾ ਨੇ ਪਾਣੀ ਵਾਲੀ ਟੈਂਕੀ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਲਿਸ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਸੀ। ਪੀੜਤ ਨੇ ਮੰਗ ਕੀਤੀ ਕਿ ਉਸਦੀ ਪਤਨੀ ਅਤੇ ਉਸ ਨਾਲ ਰਲੇ ਲੋਕਾਂ ਖਿਲਾਫ ਮਾਮਲਾ ਦਰਜ ਕਰਕੇ ਬੰਦੀ ਕਾਰਵਾਈ ਕੀਤੀ ਜਾਵੇ। ਕੀ ਨਾਮ ਹੈ ਤੁਹਾਡਾ? ਰਿਸ਼ਭਾਨ ਸਿੰਘ ਹੈ ਜੀ। ਕਿੱਥੋਂ ਰਹਿਣ ਵਾਲੇ ਹੋ? ਮੌੜ ਖੁਰਦ ਦੇ ਜੀ। ਅੱਛਾ, ਕੀ ਮਾਮਲਾ ਸੀ ਹੁਣ ਦੱਸੋ ਸਰ ਜੀ, ਧਿਆਨ ਨਾਲ। ਜੋ ਮੈਂ ਪਹਿਲਾਂ ਵੀ 15 ਤਰੀਕ ਨੂੰ ਮੈਂ ਇਸ ਟੈਂਕ ਦੇ ਉੱਪਰ ਚੜਿਆ ਸੀਗਾ ਜੀ, ਜੋ ਮੇਰੇ ਨਾਲ ਧੱਕਾ ਕੀਤਾ ਗਿਆ ਹੈਗਾ ਘਰਵਾਲੀ ਵੱਲੋਂ ਮਰਿਆ ਘੋਸ਼ਿਤ ਕਰਕੇ ਅਤੇ ਨਾਲ MC ਵੱਲੋਂ ਮੋਹਰ ਲਗਾ ਕੇ ਜੋ ਲੜਕੀ ਦਾ ਅਤੇ ਲੜਕੇ ਦਾ ਆਨੰਦ ਕਾਰਜ ਕੀਤਾ ਗਿਆ ਉਸ ਦੇ ਵਿੱਚ ਮੈਨੂੰ ਸ਼ਾਮਲ ਨਹੀਂ ਕੀਤਾ ਗਿਆ। MC ਦਾ ਨਾਂ ਕੀ ਹੈ ਜੀ? MC ਦਾ ਨਾਂ ਗੁਰਪ੍ਰੀਤ ਸਿੰਘ ਹੈ ਜੀ। ਉਹਦੇ ਵਿੱਚੋਂ ਜੋ ਪਹਿਲਾਂ ਜਥੇਬੰਦੀਆਂ ਕਿਸਾਨ ਯੂਨੀਅਨ ਆ ਔਰ NCP ਪਾਰਟੀ ਅਤੇ ਹੋਰ ਮਜ਼ਦੂਰ ਜਥੇਬੰਦੀਆਂ ਜਿੰਨੇ ਵੀ ਇਕੱਤਰ ਹੋ ਕੇ ਆਏ ਸਨ ਉਹਨਾਂ ਨੂੰ ਵਿਸ਼ਵਾਸ ਹੋਇਆ ਕਿ ਇਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਜਾਵੇਗੀ। ਪਰ ਉਹਨਾਂ ਨੇ ਇੱਕ ਰਾਤ ਅਤੇ 12 ਵਜੇ ਤੱਕ ਦਾ ਦੂਸਰੇ ਦਿਨ ਸ਼ਨੀਵਾਰ ਦਾ ਸਮਾਂ ਦਿੱਤਾ ਸੀ, ਉਹ ਦੂਸਰੀ ਪਾਰਟੀ ਨਹੀਂ ਆਈ, ਨਾ ਹਾਂ ਨਾ ਇਸ ਦੇ ਵਿੱਚ ਲਈ ਉਸ 'ਤੇ ਪੋਲੀਟੀਕਲ ਪ੍ਰੈਸ਼ਰ ਹੈ ਜੋ SHO 'ਤੇ, ਉਸਨੇ ਨਹੀਂ ਕੋਈ ਸਾਡੀ ਗੱਲ ਸੁਣੀ। ਉਸ ਤੋਂ ਬਾਅਦ ਦੁਬਾਰਾ ਫਿਰ ਮੈਨੂੰ ਅੱਜ ਉੱਪਰ ਚੜ੍ਹਨਾ ਪਿਆ। ਇਸ ਦੇ ਲਈ ਅੱਜ ਜੋ DSP ਸਾਹਿਬ ਉੱਪਰ ਦਬਾਅ ਪਾਇਆ ਗਿਆ ਹੈਗਾ ਜਥੇਬੰਦੀਆਂ ਵੱਲੋਂ ਅਤੇ ਜੋ ਸੁੱਚਾ ਸਿੰਘ ਜੀ ਲੱਦੜ ਜੀ ਵੱਲੋਂ SSP ਸਾਹਿਬ ਨੂੰ ਟੈਲੀਫੋਨ ਕਰਕੇ, ਇਸ ਲਈ ਜੋ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਡਾਕਟਰ ਦਲਜੀਤ ਸਿੰਘ ਜੀ ਚੌਹਾਨ NCP ਪਾਰਟੀ ਦੇ ਪ੍ਰਧਾਨ, ਸੋ ਇਹਨਾਂ ਵੱਲੋਂ SSP ਸਾਹਿਬ ਨਾਲ ਗੱਲਬਾਤ ਕਰਕੇ ਇਹ ਮਸਲਾ ਸੁਲਝਾਇਆ ਜਾਵੇ। ਸੋ DSP ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਤਨਾ ਵੀ ਕਾਰਵਾਈ ਹੋ ਸਕੀ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂੰਗਾ ਅਤੇ ਦੋਸ਼ੀਆਂ ਨੂੰ ਸਲਾਖਾਂ ਥੱਲੇ ਸੁੱਟੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਸੀਂ ਪੁਲਿਸ ਦੇ ਇਲਜ਼ਾਮ ਲਾਏ ਸੀ, ਉਹ ਨਾਅਰੇ ਕਰੀ ਜਾਂਦੇ ਸੀ, ਉਹ ਕੀ ਮਾਮਲਾ ਸੀ? ਜੋ ਪਿਛਲੇ ਸਮੇਂ 'ਚ ਮੇਰੇ 'ਤੇ 23-24 ਦਾ ਪਰਚਾ ਕਰਾਇਆ ਗਿਆ ਸੀ ਕਿਰਨਜੀਤ ਸਿੰਘ ਗਹਿਰੀ ਵੱਲੋਂ, ਹੈ ਜੀ, ਉਸ ਦੇ ਲਈ ਉਸ ਦੇ ਵਿੱਚ ਮੈਥੋਂ 30,000 ਰੁਪਈਆ ਮਨੋਜ ਕੁਮਾਰ ਸ਼ਰਮਾ ਉਹਨਾਂ ਨੂੰ ਮਿਲੇ, ਮੇਰਾ ਸੀ ਮੋਬਾਈਲ ਵਾਪਸ ਦੇ ਤਾ, ਮੇਰਾ ਬਟੂਆ ਨਹੀਂ ਦਿੱਤਾ। ਪਰਵਿੰਦਰ ਕੁਮਾਰ ਨੇ ਜਿਸਨੇ ਕੇਸ ਤਿਆਰ ਕੀਤਾ ਸੀ ਸਾਡੇ ਉੱਪਰ, ਲੜਕੇ ਤੋਂ 20,000 ਰੁਪਏ ਲਿਆ, ਠੀਕ ਹੈ ਜੀ, ਉਸਦਾ ਵੀ ਕੋਈ ਇਹਨਾਂ ਨੇ ਇਨਸਾਫ਼ ਨਹੀਂ ਦਿੱਤਾ, ਉਹ ਵੀ ਗੋਲ ਮੋਲ ਗੱਲ ਚੱਲ ਰਹੀ ਹੈ। ਇਸ ਦੇ ਵਿੱਚ ਵੀ ਅੱਗੇ ਕਾਰਵਾਈ ਕੀਤੀ ਜਾਊਗੀ, ਜੋ ਪ੍ਰਸ਼ਾਸਨ ਦੇ ਨਾਲ ਮਿਲ ਕੇ ਉੱਚ ਅਧਿਕਾਰੀਆਂ ਦੇ ਨਾਲ ਐਪਲੀਕੇਸ਼ਨਾਂ ਦੇ ਕੇ ਜਾਂ ਐਜੀਟੇਸ਼ਨ ਕਰਕੇ ਉਹ ਵੀ ਮਸਲਾ ਸੁਲਝਾਇਆ ਜਾਊਗਾ ਜੀ, ਉਹ ਵੀ ਇਹਨਾਂ ਦੇ ਖਿਲਾਫ਼ ਕਾਰਵਾਈ ਕਰਾਂਗੇ। ਜੋ ਧਰਨੇ ਦੇਣੇ ਪੈਣ, ਰੈਲੀਆਂ ਕਰਨੀਆਂ ਪੈਣ, ਜੋ ਸਾਡੇ 'ਤੇ ਨਜਾਇਜ਼ ਪਰਚੇ ਪਵਾ ਕੇ ਕਿਰਨਜੀਤ ਸਿੰਘ ਗਹਿਰੀ ਜੋ ਆਪਦੇ ਆਪ ਨੂੰ ਦਲਿਤ ਆਗੂ ਖਵਾਉਂਦਾ ਹੈਗਾ, ਇਸ ਦੇ ਨਾਲ ਜੋ ਦਿਨ ਰਾਤ ਇਹਨਾਂ ਜੋ SHO ਨੂੰ ਟੈਲੀਫੋਨ ਹੁਣ ਵੀ ਕਰ ਰਿਹਾ ਸੀਗਾ ਅਤੇ ਕਰ ਵੀ ਰਿਹਾ ਹੈਗਾ ਵੀ ਇਹਨਾਂ ਦੇ ਕੋਈ ਦਰਜ ਮਾਮਲੇ ਨਾ ਕੀਤੇ ਜਾਣ, ਜੋ ਤਨਦੇਹੀ ਦੇ ਨਾਲ
ਜੋ ਸਾਡਾ ਘਰ ਉਹ ਸਾਨੂੰ ਬਰਬਾਦ ਕਰਨ 'ਤੇ ਤੁਲਿਆ ਹੋਇਆ, ਕਿਰਨਜੀਤ ਸਿੰਘ ਗਹਿਰੀ ਨਾਲ ਮਿੱਠੂ ਸਿੰਘ ਜੋ ਸਾਬਕਾ ਸਰਪੰਚ ਹੈ ਗਹਿਰੀ ਦਾ, ਸੋ ਇਹਨਾਂ ਦੇ ਖਿਲਾਫ਼ ਵੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਵੇ ਜੋ ਲੋਕਾਂ ਦੇ ਧੜਾ ਧੜ ਲੁੱਟਾਂ ਮਾਰਾਂ ਕਰ ਰਹੇ ਨੇ। ਉੱਧਰ ਪੁਲਿਸ ਅਧਿਕਾਰੀਆਂ ਨੇ ਪੁਲਿਸ ਮੁਲਾਜ਼ਮਾਂ 'ਤੇ ਲੱਗੇ ਦੋਸ਼ਾਂ 'ਤੇ ਕੁਝ ਵੀ ਬੋਲਣ ਤੋਂ ਇਨਕਾਰ ਕਰਦੇ ਹੋਏ ਪਰਿਵਾਰਿਕ ਮਾਮਲਾ ਦੱਸਿਆ ਅਤੇ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਇਹ ਬਿਰਸ਼ਪਾਨ ਅਤੇ ਇਹਦੀ ਘਰਵਾਲੀ ਸੁਖਪਾਲ ਕੌਰ ਦਾ ਆਪਸ 'ਚ ਇਹਨਾਂ ਦਾ ਘਰੇਲੂ ਮਸਲਾ ਹੈਗਾ ਚੱਲਦਾ ਪਿਆ, ਜਿਹਦੇ ਸੰਬੰਧ 'ਚ ਇਹਨਾਂ ਦਾ ਆਪਣੇ ਘਰੇਲੂ ਮਸਲੇ ਕਰਕੇ ਇਹ ਦੁਖੀ ਹੋ ਕੇ ਉੱਪਰ ਆਪਣੇ ਚੜ੍ਹ ਗਿਆ ਸੀ ਟੈਂਕੀ ਦੇ ਉੱਤੇ ਅੱਜ, ਅਤੇ ਇਸਦੀ ਜੋ ਕਾਨੂੰਨ ਤਾਂ ਕਾਰਵਾਈ ਕੀਤੀ ਜਾ ਰਹੀ ਹੈ, ਇਹਨੂੰ ਨੀਚੇ ਉਤਾਰ ਲਿਆ ਅਤੇ ਪੜਤਾਲ ਕਰ ਰਹੇ ਹਨ। ਪੜਤਾਲ ਤੋਂ ਬਾਅਦ ਜੋ ਪਹਿਲਾਂ ਵੀ 15 ਤਰੀਕ ਚੜ੍ਹ ਗਿਆ ਸੀ ਜੀ, ਉਹੀ ਇਹਨਾਂ ਦਾ ਚੱਲਦਾ ਆਪਸ 'ਚ ਘਰੇਲੂ ਚੱਲਦਾ ਪਿਆ ਇਹਨਾਂ ਦਾ, ਉਹਦੇ ਬਾਰੇ ਹੁਣ ਅਸੀਂ ਸਾਰੀ ਪੜਤਾਲ ਕਰਕੇ ਜੇ ਅਸੀਂ ਕਾਰਵਾਈ ਹੁੰਦੀ ਹੈ। ਏਵਨ ਪੰਜਾਬੀ ਟੀਵੀ ਲਈ ਮੋੜ ਮੰਡੀ ਤੋਂ ਹਰਮਿੰਦਰ ਸਿੰਘ ਦੀ ਰਿਪੋਰਟ। ਏਵਨ ਪੰਜਾਬੀ ਆ ਗਿਆ ਹੁਣ ਤੁਹਾਡੇ ਸਮਾਰਟਫੋਨ 'ਤੇ ਵੀ, ਜਲਦ ਤੋਂ ਜਲਦ ਡਾਊਨਲੋਡ ਕਰੋ ਏਵਨ ਪੰਜਾਬੀ ਨਿਊਜ਼ ਲਾਈਵ ਐਪ ਨੂੰ।